हाँ जी, सत श्री अकाल, नमस्कार ते अस्सलाम वालेकुम भाई। की हाल चाल आ? उम्मीद करते हैं सारे जने ठीक होवोंगे भाई। ते अपना ड्राइवर जट तक घैंट है ना, वो पिछे भाई जहाज ने डैक पे बल्ले मुंडे। ते मुंडे की हाल चाल आ? कैम ना भाई, इधर तो बर्फ पई पई है जिदा तुसी देख सकते हैं। अरे भाई भाई जिदा तुसी देख सकते हैं भाई, मैं ड्राइवर जट अपना भाई फिरदा गा इत्थे चक्की अपने की दा ट्रैक्टर है, तुहानू पता ही है ना, फ्रैंकली जट दा ट्रैक्टर भाई। ते फ्रैंकली जट दा भाई मैनू फोन आया, हमेशा फोन ही आउंदा हुंदा और उन्हें चिट्ठी पाउनी है भाई। फोन आया तो वह कहता आ जा भाई, आ जा ड्राइवर जट। पर तुम भी सोचोगे भाई, इन्नी ठंड च अपने ड्राइवर जट ने आ कदों पाया? की कहें होंगे इनू, की कहें होंगे इनू, दसो जल्दी जल्दी दसो भाई जिन्हू पता। अद्धिया बाह वाली, अरे भाई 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 बैठा रहे, अद्धिया बाह वाली कदों पाई है भाई? मच्छियां खा के हटिया, हूँ ही गर्म होया पाया मुंडा। तो चलो भाई अज मुद्दे की गल तो आने भाई, पहला दसो अपना ट्रैक्टर घेंट है ना। यह ट्रैक्टर हैगा भाई अपने फ्रैंकली जट का, जिहड़े अपने एपीसोड फॉलो करते उन्होंने तो सारा कुछ पता है ना, कितों की चलता पाया कितने की नहीं। तो आ देखो भाई, तो बर्फ ने बुरा हाल किया पाया मुंडे जिदा तुम देख सकते हैं। पर अपने फ्रैंकली जट ने ना भाई अज सद्या गा, ओ देखती है ना चोटी, ये हिमालय की चोटी नहीं मेरे वीरे, यह हैगी अपनी माउंटेन की ना गए माउंट चिलियान, हाँ बई शायद उ यह हैगी बई अपनी GTA की पहाड़। तो उहदे उत्ते आपां जाणागा सुख नाल, ट्रैक्टर लैके तां नहीं जांदे भाई, आपां ट्रैक्टर आपां फ्रैंकली जट दा ला दांगे उहदे खेत, तो उत्थों आपां चक्कांगे अपना स्पलेंडर। हाँ जी, क्योंकि ट्रैक्टर ते भाई आपां नूं टाइम बहुत लग जाणा मेरे वीर, क्योंकि जिद्दां तुसीं देख सकदे आ मौसम भी बहुत खराब आ। तो ट्रैक्टर ने होर ना कोई नुकसान जिहा हो जाए है ना, मोटरसाइकिल ते मैनूं लगदा औखा होऊगा यार मोटरसाइकिल ते जाणा वैसे। पर यार तुसीं दसो मुंडिओ, ट्रैक्टर ते चलीए कि मोटरसाइकिल ते चलीए? ट्रैक्टर ते, या ट्रैक्टर ते टाइम ज़्यादा लग जाना, तां करके मैं फिर सोचा ट्रैक्टर नूं उहदे ला दिंदे इत्थे। मतलब आ देखो भाई, उहदे संतरियां दे बाग, उहदे अपने फ्रैंकली जट दा कहिंदे नवां किला लिया उहने, नवां फार्म लिया भाई इधर। तो जिदा तुसीं देखदे हो, देखो भाई बंदा जांदा साइकिल ते, जे तुहानूं दिखदा होवे बल्ले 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 बल्ले। इदां करदे आ ट्रैक्टर नूं लाउंदे इत्थे, ते उहने कहा सी भाई तेरा जिहड़ा मोटरसाइकिल आ ना उह वी इत्थे ही खड़ा, तो जे तू मोटरसाइकिल चक के लैके जाना तो मोटरसाइकिल से आ जा, नहीं तो ट्रैक्टर से आ जाइए। आप भाई मोटरसाइकिल से जावे, क्योंकि मौसम अज बाबे की कृपा ना बहुत सोहना। ट्रैक्टर नूं आपां लाउने आ इत्थे भाई, तो आ फ्रैंकली जट का नवा खेत आ भाई, चैक करो तुसीं। तो बाई का ट्रैक्टर आपां इत्थे ला दिंदे आ, तो परले पासे अपना स्पलेंडर खड़ा गा, उहनूं चकदे आ। तो उहनूं चक के जाने, उहने कहा गा भाई कि तेरे लिए कोई सरप्राइज आ, कहिंदा उह चीज़ तेरे कोल हुंदी सी पहलां पर तूं वेचती सी, सो हुण फिर मतलब लियांदी आ, सो देखदे आ मुंडियो। पर भाई चैक करो तुसीं बर्फां दे की हाल होए पए आ, पूरियां बर्फां पईआं पईआं। ते आ घर हजे रिपेयर करवाउणा गा अपने फ्रैंकली जट ने, ते मिस्त्री तां नहीं आए भाई क्योंकि ठंड बहुत हुई पई आ। चलो आपां चक्कदे आ इत्थों मोटरसाइकिल ते जांदे आ भाई, मोटरसाइकिल पहलां देख लईए। लाओ भी मुंडियो देखदे आ जे अपना इत्थे मोटरसाइकिल खड़ा कोई। अरे भाई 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 इत्थे तां बुलट खड़ा यार, बल्ले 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 ਉਹਦਾ ਬਈ ਬੁਲਟ ਖੜਾ। ਚੈੱਕ ਕਰੋ ਆਪਣਾ ਬੁਲਟ, ਬੁਲਟ ਬੁਲਟ ਕਹਿੰਦੇ ਆ ਤਾਂ ਬੁਲਟ, ਆਪਾਂ ਤਾਂ ਬੁਲਟ ਹੀ ਕਹਾਂਗੇ ਬਾਈ, ਕੋਈ ਚੱਕਰ ਨਹੀਂ, ਬੁਲਟ ਕਹਿੰਦੇ ਹੁੰਦੇ ਸੀ। ਪਰ ਯਾਰ ਮੈਨੂੰ ਤਾਂ ਉਹਨੇ ਕਿਹਾ ਸੀ ਸਪਲੈਂਡਰ ਬਈ, ਸਪਲੈਂਡਰ ਫਿਰ ਕਿੱਧਰ ਲੈ ਗਿਆ? ਸਪਲੈਂਡਰ ਮੈਨੂੰ ਲੱਗਦਾ ਆਪਣਾ ਭਈਆ ਲੈ ਗਿਆ ਫਿਰ ਬਾਈ। ਚਲੋ ਕੋਈ ਚੱਕਰ ਨਹੀਂ ਬਾਈ, ਆਪਾਂ ਤਾਂ ਜਾਣਾ ਹੈਗਾ ਪਹਾੜ ਦੇ ਉੱਤੇ। ਪਰ ਮੈਨੂੰ ਲੱਗਦਾ ਸਹੀ ਆ ਬਾਈ, ਸਪਲੈਂਡਰ ਜਿਹੜਾ ਸੀ ਉਹਦਾ ਮੈਨੂੰ ਲੱਗਦਾ ਭਾਰ ਭੂਰ ਘੱਟ ਕਰਕੇ ਨਾ ਉਹਦੀ ਇੰਨੀ ਗ੍ਰਿਪ ਜੀ ਨਹੀਂ ਬਣਨੀ ਸੀ ਬਰਫ਼ 'ਚ। ਅਤੇ ਆਹ ਮੋਟਰਸਾਈਕਲ ਆਪਣਾ ਭਾਰ ਆ ਗਿਆ ਮੈਨੂੰ ਲੱਗਦਾ, ਬਾਕੀ ਦੇਖਦੇ ਹਾਂ ਇਹਨੂੰ ਕਦੇ ਲੈ ਕੇ ਨਹੀਂ ਗਏ ਆਪਾਂ ਪਹਾੜ ਦੇ ਉੱਤੇ ਬਈ, ਅਤੇ ਅੱਜ ਪਤਾ ਲੱਗ ਜੂ ਨਾਲੇ ਇਹਦੇ ਜ਼ੋਰ ਦਾ। ਪਰ ਬੁਲਟ ਕਿੱਦਾਂ ਲੱਗਦਾ ਬਈ, ਘੈਂਟ ਨਾ ਪੂਰਾ, ਚੈੱਕ ਕਰੋ ਤੁਸੀਂ। ਪਰ ਜੇ ਬਈ ਆ ਪਹਾੜ ਭੂੜ ਤੋਂ ਥੱਲੇ ਡੈਗ ਪਏ ਨਾ, ਜੇ ਪਹਾੜ ਭੂੜ ਤੋਂ ਬਈ ਆਪਾਂ ਥੱਲੇ ਡੈਗ ਪਏ, ਆਪਣਾ ਜਿਹੜਾ ਡਰਾਈਵਰ ਜੱਟ ਆ ਸਿੱਧਾ ਬਈ ਜਾਊਗਾ ਸਰਕਾਰੀ ਹਸਪਤਾਲ ਵਿੱਚ, ਕਿਉਂਕਿ ਤੁਹਾਨੂੰ ਵੀ ਪਤਾ ਬਰਫ਼ 'ਚ ਡਿੱਗਿਆਂ ਦੀ ਅਤੇ ਪੱਥਰ 'ਤੇ ਡਿੱਗਿਆਂ ਦੀ ਗੱਲ ਇੱਕ ਹੀ ਹੁੰਦੀ ਆ ਮੇਰੇ ਵੀਰੋ, ਕਿਉਂਕਿ ਮੈਂ ਡਿੱਗਿਆ ਸੀ ਬਰਫ਼ 'ਤੇ ਬਾਈ ਇੱਕ ਵਾਰ ਇਟਲੀ 'ਚ, ਮੈਨੂੰ ਯਾਦ ਆ ਸਿਰ ਘੁੰਮ ਗਿਆ ਸੀ ਬਾਈ, ਸਿਰ ਨਹੀਂ ਘੁੰਮ ਗਿਆ ਸੀ। ਅਤੇ ਲਓ ਬਈ ਆਪਾਂ ਪਾਲਿਆ ਬਈ ਪਹਾੜ ਵੱਲ ਨੂੰ ਮੋਟਰਸਾਈਕਲ ਆਪਣਾ, ਚੈੱਕ ਕਰੋ ਹਲੇ ਤੱਕ ਤਾਂ ਪੂਰਾ ਵਧੀਆ ਜਾਂਦਾ ਪਿਆ। ਅਤੇ ਉੱਥੇ ਪਤਾ ਨਹੀਂ ਉਹਨੇ ਬਾਈ ਕਿਉਂ ਸੱਦਿਆ ਆਪਾਂ ਨੂੰ ਐਡੀ ਵੱਡੀ ਪਹਾੜ ਦੇ ਉੱਤੇ, ਪਰ ਬਾਈ ਵਿਊ ਜਿਹਾ ਚੈੱਕ ਕਰੋ ਯਾਰ, ਮੰਨਦੇ ਆ ਉੱਤਰ ਕੇ ਦਿਖਾਉਂਦਾ ਤੁਹਾਨੂੰ, ਘੈਂਟ ਗੱਲਬਾਤ ਆ ਨਾ ਬਾਈ। ਉਹ ਥੋਡੀ ਦੇਖਿਆ ਬਾਈ, ਸਟੈਂਡ ਨਹੀਂ ਲਾਇਆ ਸੀ, ਸਟੈਂਡ ਲਾਇਆ ਸੀ ਵੈਸੇ, ਪਰ ਬਰਫ਼ 'ਚ ਥੱਲੇ ਹੀ ਉਹ ਹੋ ਗਿਆ ਯਾਰ। ਇੱਕ ਵਾਰੀ ਜਿੰਨੇ ਵੀ ਜਾਣੇ ਦੇਖੀ ਜਾਂਦੇ ਗਾਇਸ, ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇੱਦਾਂ ਦੇ ਐਪੀਸੋਡ ਬਾਈ ਆਉਂਦੇ ਰਹਿੰਦੇ ਆ। ਅਤੇ ਪੁਰਾਣੇ ਐਪੀਸੋਡ ਜੇ ਕਿਸੇ ਨੇ ਨਹੀਂ ਦੇਖੇ ਉਹ ਵੀ ਦੇਖਿਓ ਜਾ ਕੇ। ਪਰ ਬਰਫ਼ 'ਚ ਬਾਈ ਆਪਾਂ ਪਹਿਲੀ ਵਾਰੀ ਲੈ ਕੇ ਚੱਲੇ ਹਾਂ ਆਪਣਾ ਬੁਲਟ ਬਾਈ, ਚੈੱਕ ਕਰੋ ਤੁਸੀਂ।
ਤੇ ਬੁਲਟ ਨੂੰ ਮੈਂ ਚਲਾਉਂਦਾ ਪਿਆ ਸਟੀਅਰਿੰਗ ਨਾਲ ਬਾਈ, ਹੁਣ ਕੀ ਕਰ ਸਕਦੇ ਆ ਮੇਰੇ ਵੀਰੇ, ਕੋਈ ਚੱਕਰ ਨਹੀਂ, ਪਰ ਤੁਸੀਂ ਫੀਲਿੰਗ ਸਮਝੋ ਮੇਰੇ ਵੀਰੇ, ਮੌਸਮ ਚੈੱਕ ਕਰੋ ਬਾਬੇ ਘੈਂਟ ਹੈ ਨਾ। ਅਤੇ ਪਿੱਛੇ ਆਪਣੇ ਲੈਜੈਂਡ ਬਾਈ ਦੀ ਫੋਟੋ, ਆਪਣੇ ਸਿੱਧੂ ਮੂਸੇ ਵਾਲਾ ਬਾਈ, ਅਮਰ ਜੱਟ ਮੂਸੇ ਵਾਲਾ, ਅਤੇ ਬਾਈ ਦੇ ਨਾਂ 'ਤੇ ਕੀ ਕਰਨਾ ਤੁਸੀਂ, ਹੈਸ਼ਟੈਗ ਜਸਟਿਸ ਫੋਰ ਸਿੱਧੂ ਮੂਸੇ ਵਾਲਾ ਬਾਈ ਜ਼ਰੂਰ ਲਿਖਣਾ ਕਮੈਂਟਾਂ ਵਿੱਚ ਬਾਈ। ਅਤੇ ਹੁਣ ਆਪਾਂ ਜਾਂਦੇ ਹਾਂ ਸਿੱਧਾ ਪਹਾੜ ਦੇ ਉੱਤੇ, ਮੰਨਦੇ ਹਾਂ ਯਾਰ ਇਹ ਵਿਊ ਆ ਬਾਈ, ਇੱਦਾਂ ਹੁੰਦਾ ਪਿਆ ਜਿੱਦਾਂ ਪਤਾ ਨਹੀਂ ਸ਼ਿਮਲੇ ਸ਼ਿਮਲੇ ਵੱਲ, ਮੈਂ ਤਾਂ ਗਿਆ ਨਹੀਂ ਕਦੇ, ਜੇ ਤੁਸੀਂ ਗਏ ਹਾਂ ਤਾਂ ਕਮੈਂਟ ਜ਼ਰੂਰ ਕਰਿਓ, ਪਰ ਪੂਰੀ ਵਧੀਆ ਫੀਲਿੰਗ ਜੀ ਆਉਂਦੀ ਪਈ ਆ। ਗ੍ਰਾਫਿਕਸ ਚੈੱਕ ਕਰੋ ਯਾਰ ਗੇਮ ਦੇ, ਘੈਂਟ ਗੱਲਬਾਤ ਹੋਈ ਪਈ ਆ ਬਾਬਿਓ, ਕਿਉਂਕਿ ਜੇ ਆਪਾਂ ਟਰੈਕਟਰ ਨੂੰ ਲੈ ਕੇ ਆਉਂਦੇ ਮੁੰਡੇ, ਟਰੈਕਟਰ ਨੇ ਟਾਈਮ ਬਹੁਤ ਲਾ ਦੇਣਾ ਸੀ, ਸੋ ਤਾਂ ਕਰਕੇ ਮੈਂ ਆਪਣੇ ਬੁਲਟ 'ਤੇ ਆ ਗਿਆ। ਪਰ ਬੁਲਟ ਵੀ ਬਾਈ ਤਿਲਕ ਤੁਲਕ ਨਾ ਜਾਵੇ ਬਾਬਿਓ, ਕਿਉਂਕਿ ਟਰੈਕਟਰ ਦੇ ਤਾਂ ਪੱਕੇ ਹਾਲਾਤ ਸੀ ਨਾ, ਉਹਨੇ ਟਰੈਕਟਰ ਨੇ ਤਿਲਕ ਜਾਣਾ ਸੀ ਬਾਈ, ਇਹ ਆਪਾਂ ਆਰਾਮ ਨਾਲ ਲੈ ਕੇ ਜਾਂਦੇ ਹਾਂ, ਕਿਉਂਕਿ ਤਾਂ ਤਿਲਕ ਜਾਣਾ ਸੀ ਟਰੈਕਟਰ ਨੇ, ਕਿਉਂਕਿ ਰਸਤਾ ਬਾਈ ਇੱਥੇ ਛੋਟੇ ਆ ਅਤੇ ਟਰੈਕਟਰ ਹੈਗਾ ਆਪਣਾ ਚੌੜਾ, ਮਾੜਾ ਕੁ ਟਾਇਰ ਇੱਧਰ ਉੱਧਰ ਹੋ ਗਿਆ ਬਾਈ, ਨਾਲ ਹੀ ਬਰਫ਼ 'ਤੇ ਤੁਹਾਨੂੰ ਪਤਾ ਹੀ ਆ ਕੀ ਹੁੰਦਾ ਹੁੰਦਾ, ਚੈੱਕ ਕਰੋ ਤੁਸੀਂ। ਅਤੇ ਬੁਲਟ ਨੇ ਬਾਈ ਆਰਾਮ ਨਾਲ ਇੱਦਾਂ ਚਲੇ ਜਾਣਾ ਹੈਗਾ, ਅਤੇ ਗੋਡੇ ਗਿੱਟੇ ਛਿੱਲੇ ਜਾਣੇ ਆ ਬਾਈ ਜੇ ਬੁਲਟ ਤੋਂ ਵੀ ਡਿੱਗ ਪਿਆ ਆਪਣਾ ਡਰਾਈਵਰ ਜੱਟ, ਪਰ ਕੋਈ ਚੱਕਰ ਨਹੀਂ ਮੇਰੇ ਵੀਰੇ। ਅਤੇ ਤੁਸੀਂ ਨੰਬਰ ਦੱਸਿਓ ਬਾਈ ਆਪਣੇ ਬੁਲਟ ਨੂੰ ਕਿੰਨੇ ਦਿਓਗੇ ਤੁਸੀਂ ਆ ਬਰਫ਼ ਵਾਲੇ ਮੌਸਮ ਵਿੱਚ ਆਫ ਰੋਡਿੰਗ 'ਤੇ, ਆਫ ਰੋਡਿੰਗ ਤਾਂ ਕਾਹਦੀ ਕਸੂਤਾ ਪੰਗਾ ਹੀ ਆ, ਪਰਾਂ ਦੇਖੋ ਤੁਹਾਡੀ ਨੂੰ ਬੰਦ ਹੋ ਚੱਲਿਆ ਸੀ ਬੁਲਟ ਬਾਈ, ਚੱਲ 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 ਭਰਾਵਾ ਬੰਦ ਨਾ ਹੋ ਜੀ, ਲਓ ਵੀ ਮੁੰਡੇ ਥੋੜ੍ਹੀ ਕੁ ਦੂਰ ਹੋਰ ਆ, ਅਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਕੀ ਮੁੱਦਾ ਲੈ ਕੇ ਆਉਂਦਾ ਆਪਣੇ ਫਰੈਂਕਲੀ ਜੱਟ ਨੇ। ਬਸ ਬਾਈ 5 ਮਿੰਟਾਂ ਦੀ ਦੂਰੀ 'ਤੇ ਬਾਈ ਆਪਣਾ ਉਹ ਪਹਾੜ ਵਾਲਾ ਕੰਮ, ਅਤੇ ਪਰ ਬੱਲੇ ਬੱਲੇ ਆਹ ਕੌਣ ਖੜਾ ਬਈ ਇੱਥੇ ਓਏ, ਅਰੇ ਬਾਈ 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 ਕੁੜੀ ਨੂੰ ਠੰਡ ਨਹੀਂ ਲੱਗਦੀ ਪਈ ਬਾਬਿਓ, ਬੱਲੇ ਆਹ ਕੀ, ਮੈਨੂੰ ਲੱਗਦਾ ਬਾਈ ਇਹਨੇ ਗਲਤ ਕੱਪੜੇ ਪਾਇਆ ਸੀ ਬਾਈ ਪਹਾੜ ਦੇ ਉੱਤੇ, ਚੈੱਕ ਕਰੋ ਤੁਸੀਂ, ਪਰ ਗੱਡੀ ਤਾਂ ਇਹਨੇ ਰੱਖੀ ਆ BMW, ਪਰ ਇਹ ਸਮਝ ਨਹੀਂ ਲੱਗੀ ਇਹ ਕੁੜੀ, ਪਰ ਇਹ ਬੀਚ ਵਾਲੇ ਕੱਪੜੇ ਪਾ ਕੇ ਇੱਥੇ ਕਿਉਂ ਖੜੀ ਹੈ ਬਾਈ, ਹੈਲਪ ਹੁਲਪ ਤਾਂ ਨਹੀਂ ਚਾਹੀਦੀ ਇਹਨੂੰ, ਪੁੱਛੀਏ ਹਾਂਜੀ ਕੀ ਹੋ ਗਿਆ, ਓਕੇ ਲਓ ਬਾਈ ਕਹਿੰਦੀ ਮੇਰੀ ਗੱਡੀ ਨਹੀਂ ਸਟਾਰਟ ਹੁੰਦੀ, ਪਰ ਗੱਡੀ ਤਾਂ ਮੇਰੇ ਵੀਰੋ ਇਹਦੀ ਚੈੱਕ ਕਰੋ, ਪਰ ਆਪਣੇ ਡਰਾਈਵਰ ਜੱਟ ਨੇ ਹੈਲਪ ਤਾਂ ਇਹਦੀ ਜ਼ਰੂਰ ਕਰਨੀ ਆ ਬਾਈ, ਪਰ ਗੱਡੀ ਕਹਿੰਦੀ ਮੇਰੀ ਸਟਾਰਟ ਨਹੀਂ ਹੁੰਦੀ ਪਈ, ਤਾਂ ਮੈਂ ਇੱਥੇ ਕੁਛ ਲਿਆਂਦਾ ਵੀ ਨਹੀਂ, ਅਤੇ ਗੱਡੀ ਵਿੱਚ ਬੈਠੀ ਸੀਗੀ, ਗੱਡੀ ਵਿੱਚ ਏ ਸੀ ਉਸੀ ਕੁਛ ਨਹੀਂ ਚੱਲਦਾ ਹੁਣ, ਮਤਲਬ ਹੀਟ ਹੂਟ, ਅਤੇ ਇਹਨੇ ਤਾਂ ਕਰਕੇ ਕਿਹਾ ਕਿ ਜੇ ਤੂੰ ਹੈਲਪ ਕਰ ਸਕਦਾ ਤਾਂ ਦੇਖ ਲਾ, ਆਪਾਂ ਸਟਾਰਟ ਕਰਕੇ ਦੇਖਦੇ ਹਾਂ ਬਾਈ ਇਹਦੀ ਗੱਡੀ, ਅਤੇ ਫਿਰ ਕਿਉਂਕਿ ਜਾ ਵੜਾਂਗੇ ਬਾਅਦ 'ਚੋਂ। ਲੈ ਸਾਥੋਂ ਤਾਂ ਹੋ ਵੀ ਗਈ ਬਾਈ, ਚੱਕਰ ਕੀ ਸੀ, ਬੱਲੇ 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 ਰੋਜ਼ ਬਾਈ ਗੱਡੀ 'ਚ ਮੈਨੂੰ ਲੱਗਦਾ ਕੋਈ ਖਰਾਬੀ ਜੀ ਲੱਗਦੀ ਹੈ, ਪਰ ਸਟਾਰਟ ਤਾਂ ਆਪਾਂ ਕਰਤੀ ਆ ਮੇਰੇ ਵੀਰੋ, ਇੱਥੇ ਹੀ ਛੱਡ ਦਈਏ ਇਹਨੂੰ ਫਿਰ ਯਾਰ, ਅਤੇ ਲੈ ਕੇ ਚੱਲੀਏ ਇਹਨੂੰ ਯਾਰ, ਪਰ ਫਿਰ ਆਪਣਾ ਬੁਲਟ ਦਾ ਕੀ ਬਣੂਗਾ ਯਾਰ, ਰੁਕ ਜਾਓ ਯਾਰ ਬਾਈ ਕੀ ਕਰੀਏ ਯਾਰ, ਗੱਡੀ 'ਤੇ ਚੱਲੀਏ ਅਤੇ ਬੁਲਟ 'ਤੇ ਚੱਲੀਏ ਬਾਈ, ਇੱਦਾਂ ਕਰਦੇ ਹਾਂ ਮੇਰੇ ਕੋਲ ਇੱਕ ਜਗਾੜ ਹੈਗਾ, ਬੁਲਟ ਨੂੰ ਨਾ ਗੱਡੀ ਦੇ ਪਿੱਛੇ ਟੰਗ ਲੈਂਦੇ ਹੁੱਕ ਜੀ ਹੈਗੀ ਆ, ਬੱਲੇ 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 ਰੁਕ ਜਾਓ, ਅਤੇ ਕੁੜੀ ਨੂੰ ਵੀ ਬਿਠਾਉਂਦੇ, ਅਤੇ ਲਓ ਵੀ ਮੁੰਡਿਓ 2 ਘੰਟਿਆਂ ਦੀ ਮਿਹਨਤ 'ਤੇ ਬਾਈ, ਚੈੱਕ ਕਰੋ ਤੁਸੀਂ, 2 ਘੰਟੇ ਤਾਂ ਮੈਂ ਜ਼ਿਆਦਾ ਕਹਿੰਦੇ, 1 ਘੰਟੇ ਦੀ ਮਿਹਨਤ 'ਤੇ ਬਾਈ ਇੱਧਰ ਚੈੱਕ ਕਰੋ, ਮੈਂ ਸੋਚਿਆ ਚਲੋ ਆਪਾਂ ਬੁਲਟ ਨੂੰ ਵੀ ਇੱਥੇ ਕਿਉਂ ਛੱਡਣਾ ਅਤੇ ਆਪਾਂ ਗੱਡੀ ਦੇ ਉੱਤੇ ਲਾ ਦਿੱਤਾ, ਅਤੇ ਕੁੜੀ ਦੇਖੋ ਬਾਈ, ਪਰ ਮੈਨੂੰ ਇਹ ਨਹੀਂ ਬਾਈ ਸਮਝ ਲੱਗਦੀ ਇਹਨੂੰ ਠੰਡ ਕਿਉਂ ਨਹੀਂ ਲੱਗਦੀ, ਕੀ ਕਹੀਏ ਬਾਈ ਪਤਾ ਨਹੀਂ ਕੀ ਖਾਂਦੇ ਆ ਬਾਈ ਗੋਰੇ ਅੱਜ ਕੱਲ੍ਹ, ਸਮਝ ਨਹੀਂ ਲੱਗਦੀ ਬਾਈ, ਪਰ ਚਲੋ ਕੋਈ ਨਾ, ਨਾਲੇ ਇਹਦੀ ਗੱਡੀ ਨੂੰ ਆਪਾਂ ਲੈ ਜਾਂਦੇ ਹਾਂ ਬਾਈ, ਓਏ ਹੋਏ ਭਰਾਵੋ ਬੜੀ ਭੱਜਦੀ ਆ BMW, ਅਰੇ ਬਾਈ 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 ਉਹ ਕੁੜੀ ਨਾ ਡਿੱਗ ਪਏ ਬਾਈ, ਗਲਤੀ ਕਰਤੀ ਮੈਂ ਤਾਂ, ਚਲੋ ਕੋਈ ਨਾ ਆਰਾਮ ਨਾਲ ਜਾਂਦੇ ਹਾਂ ਬਾਈ, ਚਲੋ ਆਪਣਾ ਤਾਂ ਬਚਾਅ ਹੋ ਗਿਆ ਬਾਈ, ਆਪਣਾ ਡਰਾਈਵਰ ਜੱਟ ਪੂਰਾ ਠਰਿਆ ਪਿਆ ਸੀ, ਹੁਣ ਜਦੋਂ ਨੂੰ ਆਪਾਂ ਉੱਥੇ ਜਾਣਾ ਨਾ, ਕੁੜੀ ਨੇ ਪੂਰੀ ਨੇ ਠਰ ਜਾਣਾ ਬਾਈ, ਬਰਫ਼ ਦੇ ਵਿੱਚ ਕੱਪੜੇ ਦੇਖੋ ਕਿਹੋ ਜਿਹੀ ਪਾ ਕੇ ਖੜੀ ਆ, ਅਤੇ ਉੱਤੋਂ ਕਹਿੰਦੀ ਮੈਂ ਗੱਡੀ ਚੜ੍ਹੀ ਮੈਂ ਇੱਦਾਂ ਵਿਊ ਦੇਖਦੀ ਨੇ ਜਾਣਾ, ਅਤੇ ਆਪਾਂ ਵੀ ਕਹਿਤਾ ਜੇ ਡਿੱਗ ਪਈ ਬਾਈ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਪਰ ਅਸੀਂ ਗੱਡੀ ਆਰਾਮ ਨਾਲ ਹੀ ਚਲਾਵਾਂਗੇ, ਪਰ ਗੱਡੀ ਭੱਜਦੀ ਬਹੁਤ ਆ ਮੇਰੇ ਵੀਰੋ, BMW ਯਾਰ ਕਮਾਲ ਆ ਬਾਈ, ਇੰਨੀ ਬਰਫ਼ 'ਚ ਵੀ ਨਹੀਂ ਗੋਰੇ ਟਿੱਕਦੇ ਬਾਈ, ਚੈੱਕ ਕਰੋ ਤੁਸੀਂ, ਸੂਰਜ ਤਾਂ ਪੂਰਾ ਇੱਥੇ ਨਿਖਰਿਆ ਪਿਆ ਮੇਰੇ ਵੀਰੋ, ਪਰ ਇੱਥੇ ਠੰਡ ਜ਼ਿਆਦਾ ਹੋਣੀ ਚਾਹੀਦੀ ਆ, ਅਤੇ ਇਹਨੇ ਕੱਪੜੇ ਜ਼ਿਆਦਾ ਪਾਏ ਹੋਣੇ ਚਾਹੀਦੇ ਸੀ, ਪਰ ਆਪਾਂ ਕੁਛ ਨਹੀਂ ਕਹਿ ਸਕਦੇ ਬਾਈ, ਚਲੋ ਆਪਾਂ ਆਪਣੀ ਲੋਕੇਸ਼ਨ 'ਤੇ ਪਹੁੰਚਣ ਵਾਲੇ ਹੀ ਹਾਂ, ਅਤੇ ਉੱਥੇ ਜਾ ਕੇ ਆਪਾਂ ਦੇਖਦੇ ਆ ਫਰੈਂਕਲੀ ਜੱਟ ਨੇ ਕੀ ਲਿਆਂਦਾ ਆਪਣੇ ਲਈ ਕੀ ਨਹੀਂ, ਵੈਸੇ ਤੁਹਾਨੂੰ ਪਤਾ ਤਾਂ ਮੈਨੂੰ ਲੱਗਦਾ ਲੱਗ ਹੀ ਗਿਆ ਹੋਣਾ, ਬਟ ਦੇਖਦੇ ਹਾਂ ਚੈੱਕ ਕਰਦੇ ਹਾਂ, ਅਤੇ ਇੱਥੋਂ ਨਾ ਬਾਈ ਆਪਣੀ ਗੱਡੀ ਥੱਲੇ ਡਿੱਗ ਪਏ, ਚੈੱਕ ਕਰੋ ਤੁਸੀਂ ਯਾਰ, ਇਹ ਜੀ BMW ਗੱਡੀ ਆਪਣੇ ਸਰਪੰਚ ਕੋਲ ਵੀ ਹੁੰਦੀ ਸੀ ਜਿੰਨਾ ਕੁ ਮੈਨੂੰ ਯਾਦ ਆ,
ਤੇ ਉਹ ਸਰਪੰਚ ਨੂੰ ਵੀ ਮਿਲਣਾ ਯਾਰ ਕੋਈ ਕੰਮ ਕੁੰਮ ਜੇ ਕਰਾਉਣੇ ਹੋਣ ਲਓ ਵੀ ਮੁੰਡਿਓ BMW ਪੂਰੀ ਲਿਬੜ ਚੁੱਕੀ ਆ ਜਿੱਦਾਂ ਤੁਸੀਂ ਦੇਖ ਸਕਦੇ ਆ ਤੇ ਇਹਨਾਂ ਨੂੰ ਆਪਾਂ ਲਾਉਂਦੇ ਹਾਂ ਇੱਥੇ ਕਿਤੇ ਚਲੋ ਓਏ ਇੱਥੇ ਹੀ ਲਾ ਦਿੰਦੇ ਹਾਂ ਬਾਈ ਗੱਡੀ ਨੂੰ ਰੁਕ ਜਾ ਰੁਕ ਜਾ ਰੁਕ ਜਾ ਘੈਂਟ ਗੱਲਬਾਤ ਚੱਕ ਚੱਲ ਕੁੜੀਏ ਉੱਤਰ ਜਾ ਹੁਣ ਥੱਲੇ ਫਿਰ ਨਾ ਕਹੀ ਦੱਸਿਆ ਨਹੀਂ ਚਲੋ ਬਾਈ ਹੁਣ ਦੇਖਦੇ ਹਾਂ ਆਪਣਾ ਫਰੈਂਕਲੀ ਜੱਟ ਆਪਣੇ ਲਈ ਕੀ ਲੈ ਕੇ ਆਇਆ ਕੀ ਨਹੀਂ ਆ ਜਾਓ ਬਾਈ ਦੇਖਦੇ ਹਾਂ ਉਹ ਖੜਾ ਫਰੈਂਕਲੀ ਜੱਟ ਤੇ ਬੱਲੇ ਯਾਰ ਆਹ ਕੀ ਫਰੈਂਕਲੀ ਜੱਟ ਆਹ ਕੀ ਲਿਆਂਦਾ ਯਾਰ ਮੁੰਡੇ ਫਰੈਂਕਲੀ ਜੱਟ ਜਿਹੜੀ ਥਾਰ ਆਪਾਂ ਵੇਚ ਨਹੀਂ ਦਿੱਤੀ ਸੀ ਤੁਹਾਨੂੰ ਪਤਾ ਹੀ ਆ ਉਹੀ ਥਾਰ ਫਰੈਂਕਲੀ ਜੱਟ ਆਪਣੀ ਉਹੀ ਥਾਰ ਬਾਈ ਫਰੈਂਕਲੀ ਜੱਟ ਆਪਣੇ ਨਹੀਂ ਲਿਆ ਆ ਬਾਈ ਚੈੱਕ ਕਰੋ ਤੁਸੀਂ ਯਾਰ ਸਿੱਧੂ ਬਾਈ ਦੀ ਥਾਰ ਯਾਰ ਅਤੇ ਆਹ ਪਾ ਖੜਾ ਬਾਈ ਇਹਨੂੰ ਵੀ ਨਹੀਂ ਠੰਡ ਲੱਗਦੀ ਪਈ ਹੁਣ ਮੈਂ ਕੀ ਕਹਾਂ ਯਾਰ ਇਹਨਾਂ ਨੂੰ ਚੈੱਕ ਕਰਿਓ ਬਾਈ ਉਹ ਫਰੈਂਕਲੀ ਉਹ ਬਾਈ ਫਰੈਂਕਲੀ ਜੱਟ ਨੂੰ ਮੈਂ ਕਿਹਾ ਥੱਲੇ ਇੱਕ ਕੁੜੀ ਖੜੀ ਉਹਨੂੰ ਵੀ ਨਹੀਂ ਠੰਡ ਲੱਗਦੀ ਅਤੇ ਤੈਨੂੰ ਵੀ ਨਹੀਂ ਲੱਗਦੀ ਹੁਣ ਮੈਂ ਹੁਣ ਇਹਨੂੰ ਕੀ ਕਹਾਂ ਯਾਰ ਬਾਈ ਪਰ ਮੁੰਡੇ ਵਾਲੀ ਥਾਰ ਚੈੱਕ ਕਰੋ ਯਾਰ ਜਿਹੜੀ ਬਾਈ ਆਪਣੇ ਸਿੱਧੂ ਬਾਈ ਦੀ ਥਾਰ ਜਿਹੜੀ ਆਪਣੇ ਕੋਲ ਹੁੰਦੀ ਸੀ ਨਾ ਅਤੇ ਫਰੈਂਕਲੀ ਜੱਟ ਆਪਣੇ ਲਈ ਲੈ ਕੇ ਆਇਆ ਸਪੈਸ਼ਲ ਹੁਣ ਕਹਿੰਦਾ ਕੋਈ ਚੱਕਰ ਨਹੀਂ ਬਰਾੜਾ ਅਤੇ ਯਾਦਾਂ ਹੀ ਆ ਚੈੱਕ ਕਰੋ ਬਾਬਿਓ ਘੈਂਟ ਆ ਨਾ ਪੂਰੀ ਗੱਲਬਾਤ ਥਾਰ ਦੀ ਯਾਰ ਕਿ ਨਹੀਂ ਆਉਂਦੀ ਹੈ ਨਾ ਯਾਦ ਸਿੱਧੂ ਬਾਈ ਦੀ ਥਾਰ ਦੇਖ ਕੇ ਯਾਰ ਬੱਲੇ ਯਾਰ ਟਾਇਰ ਟੂਰ ਜਮਾਂ ਉਹੀ ਹੈ ਨਾ ਡਿੱਟੋ ਕੋਪੀ ਯਾਰ ਓਹ ਪੱਥਰ ਕਿੱਦਾਂ ਭੁੰਨਦੀ ਜਾਂਦੀ ਬਈ ਨਹੀਂ ਰੀਸਾ ਯਾਰ ਮੁੰਡਿਓ ਕਰਦੇ ਹਾਂ ਬਾਈ ਤੁਸੀਂ ਮੈਨੂੰ ਦੱਸਿਓ ਬਾਈ ਯਾਰ ਥਾਰ ਨੂੰ ਆਪਾਂ ਕੀ ਕਹਿੰਦੇ ਹੁੰਦੇ ਆ ਰੰਗ ਇਹੀ ਰੱਖੀਏ ਕਿ ਚਿੱਟਾ ਚੁੱਟਾ ਕਰੀਏ ਜਾਂ ਕੋਈ ਹੋਰ ਰੰਗ ਕਰੀਏ ਮੈਨੂੰ ਜ਼ਰੂਰ ਦੱਸਿਓ ਅਤੇ ਕਾਲੇ ਰੰਗ 'ਚ ਵਧੀਆ ਲੱਗਦੀ ਆ ਪਰ ਆਹ ਥਾਰ ਨੂੰ ਆਪਾਂ ਬਾਈ ਥੱਲੇ ਵੀ ਲੈ ਕੇ ਜਾਵਾਂਗੇ ਓਏ ਹੋ ਰੁਕ ਜਾ ਹੌਲੀ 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 ਪਰ ਹਜੇ ਨਹੀਂ ਫਿਲਹਾਲ ਆਪਾਂ ਇੱਥੇ ਹੀ ਰਹਿੰਦੇ ਹਾਂ ਉਹ ਪਿੱਛੇ ਰੈਸਟੋਰੈਂਟ ਆ ਗਾ ਅਤੇ ਉੱਥੋਂ ਖਾਣੇ ਪੀਨੇ ਆ ਇਹਦਾ ਮੈਂ ਥੋੜ੍ਹਾ ਜਿਹਾ ਚਲਾਉਣ ਦੇ ਲਈ ਇੱਥੇ ਥੱਲੇ 'ਚ ਤਾਰਨੀ ਸੀਗੀ ਪਰ ਆਹ ਦੇਖੋ ਬਾਈ ਟੂਰਿਸਟ ਇੱਥੇ ਕਾਫੀ ਆਉਂਦੇ ਪਏ ਆ ਪਰ ਮੈਨੂੰ ਇਹ ਨਹੀਂ ਸਮਝ ਲੱਗਦੀ ਇੰਨੀ ਠੰਡ 'ਚ ਇਹਨਾਂ ਨੇ ਇਹ ਜਿਹੇ ਕੱਪੜੇ ਕਿਉਂ ਪਾਏ ਆ ਬੱਲੇ ਆ ਚੈੱਕ ਕਰੋ ਬਾਬਿਓ ਘੈਂਟ ਆ ਨਾ ਪੂਰੀ ਗੱਲਬਾਤ ਫੋਟੋ ਖਿੱਚ ਲਾ ਤੂੰ ਥਾਰ ਦੀ ਫੋਟੋ ਖਿੱਚ ਲਾ ਕੁੜੀਏ ਬੱਲੇ ਬਾਈ ਤਾਂ ਮੁੰਡਾ ਤੁਹਾਨੂੰ ਕਿੱਦਾਂ ਲੱਗੀ ਆਪਣੀ ਝੋਟੀ ਥਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਜੇ ਅੱਜ ਦਾ ਐਪੀਸੋਡ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ ਜ਼ਰੂਰ ਕਰਿਓ ਅਤੇ ਆਹ ਥਾਰ ਨਾਲ ਵੀ ਆਪਾਂ ਬਾਈ ਕੱਦੂ ਕਰਨਾ ਕੱਦੂ ਤਾਂ ਕੀ ਕਹਿੰਦੇ ਹੁੰਦੇ ਆ ਬਰਫ਼ ਦੇ ਉੱਤੇ ਘੁੰਮਾਉਂਦੇ ਹਾਂ ਥਾਰ ਨੂੰ ਲੈ ਕੇ ਜਾਂਦੇ ਹਾਂ ਥੱਲੇ ਅਤੇ ਹੁਣ ਬਰਫ਼ ਵੀ ਹਟਣ ਵਾਲੀ ਆ ਬਾਈ ਕਹਿੰਦੇ ਕੱਲ੍ਹ ਨੂੰ ਮੀਂਹ ਪੈ ਜਾਣਾ ਅਤੇ ਬਰਫ਼ ਪੂਰੀ ਕਲੀਅਰ ਹੋ ਜਾਣੀ ਹੈ ਅਤੇ ਆਪਣੇ ਕੋਲ ਹੈਗੇ ਆ 2 ਕੁ ਦਿਨ ਅਤੇ ਕੱਲ੍ਹ ਨੂੰ ਭਜਾਉਂਦੇ ਹਾਂ ਥਾਰ ਨੂੰ ਅਤੇ ਦੇਖਦੇ ਹਾਂ ਕੀ ਬਣਦਾ ਫਿਰ ਅਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਬਾਈ ਫਰੈਂਕਲੀ ਜੱਟ ਨੇ ਸਹੀ ਕੀਤਾ ਥਾਰ ਵਾਪਸ ਲਿਆ ਕੇ ਕਿ ਨਹੀਂ ਇਹ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਮਿਲਦੇ ਹਾਂ ਤੁਹਾਨੂੰ ਫਿਰ ਆਪਾਂ ਅਗਲੇ ਐਪੀਸੋਡ ਵਿੱਚ ਤਦ ਤੱਕ ਰੱਬ ਰੱਖਾ ਯਾਰੋ ਮੈਂ ਵੀ ਚੱਲਾਂ ਉੱਪਰ ਕੌਫੀ ਕੂਫੀ ਪੀਣ ਯਾਰ ਅਤੇ ਤੁਸੀਂ ਵੀ ਖਿਆਲ ਰੱਖੋ ਬਾਈ ਓਕੇ ਗਾਈਸ ਰੱਬ ਰੱਖਾ ਮੈਨੂੰ